ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਬੈਂਕਾਂ ਬਾਰੇ ਜਾਂ ਰਿਜ਼ਰਵ ਬੈਂਕ ਆਫ ਇੰਡੀਆ RBI ਬਾਰੇ ਗੱਲ ਕਰ ਚੁੱਕੇ ਹਾਂ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਤੁਹਾਡੇ ਲਈ ਮਤਲਬ ਕਿ ਵਰਲਡ ਬੈਂਕ ਬਾਰੇ ਲੈ ਕੇ ਆਏ। ਵਰਲਡ ਬੈਂਕ ਕੀ ਆ ਤੇ ਵਰਲਡ ਬੈਂਕ ਕਦੋਂ ਹੋਂਦ ਦੇ ਵਿੱਚ ਆਈ ਤੇ ਇਹਦਾ ਕੰਮ ਕੀ ਹੈਗਾ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸੰਸਥਾਵਾਂ ਨੂੰ ਮਿਲਾ ਕੇ ਵਰਲਡ ਬੈਂਕ ਗਰੁੱਪ ਬਣਿਆ। ਤਾਂ ਵਰਲਡ ਬੈਂਕ ਬਣਾਉਣ ਦੀ ਜ਼ਰੂਰਤ ਕਿਉਂ ਪਈ? ਮਤਲਬ ਕਿ ਜਦੋਂ ਸੈਕੰਡ ਵਰਲਡ ਵਾਰ ਜਿਹੜੀ 1939 ਤੋਂ 1945 ਦੇ ਵਿੱਚ ਲੱਗੀ, ਜਿਹੜੀ ਸੈਕੰਡ ਮਤਲਬ ਕਿ ਦੂਸਰੀ ਵਿਸ਼ਵ ਜੰਗ ਲੱਗੀ ਸੀ, ਤਾਂ ਉਦੋਂ ਬਹੁਤ ਸਾਰੇ ਕੰਟਰੀਆਂ ਦਾ ਮਤਲਬ ਕਿ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਉਹਨਾਂ ਦਾ ਮਤਲਬ ਕਿ ਪੂਰਾ ਇਕਨੋਮਿਕ ਫਾਈਨੈਂਸ਼ੀਅਲ ਸਿਸਟਮ ਪੂਰਾ ਮਤਲਬ ਕਿ ਗੜਬੜਾ ਗਿਆ ਸੀ ਤੇ ਉਹਨਾਂ ਦਾ ਇਨਫਰਾਸਟ੍ਰਕਚਰ ਵੀ ਪੂਰਾ ਡਿਸਟਰੋਏ ਹੋ ਗਿਆ ਸੀ, ਮਤਲਬ ਕਿ ਨਸ਼ਟ ਹੋ ਗਿਆ ਸੀ। ਤਾਂ ਫਿਰ ਇੱਕ ਮਤਲਬ ਕਿ 1 ਜੁਲਾਈ 1944 ਨੂੰ 44 ਦੇਸ਼ਾਂ ਦੀ ਇੱਕ ਮਤਲਬ ਕਿ ਕਾਨਫਰੰਸ ਹੋਈ। ਤਾਂ ਜਿਸ ਕਾਨਫਰੰਸ ਨੂੰ ਆਪਾਂ ਮਤਲਬ ਕਿ UN ਯੂਨਾਈਟਿਡ ਨੇਸ਼ਨ ਮੋਨੀਟਰੀ ਫਾਈਨੈਂਸ਼ੀਅਲ ਕਾਨਫਰੰਸ ਜਾਂ ਫਿਰ ਬ੍ਰੈਂਟਨ ਵੁਡਸ ਕਾਨਫਰੰਸ ਦੇ ਨਾਮ ਨਾਲ ਵੀ ਜਾਣਦੇ ਆ। ਤਾਂ ਉਹ ਕਾਨਫਰੰਸ ਦੇ ਵਿੱਚ 44 ਦੇਸ਼ਾਂ ਨੇ ਮਤਲਬ ਕਿ ਉੱਥੇ 44 ਦੇਸ਼ਾਂ ਦੇ ਪ੍ਰਤੀਨਿਧੀਆਂ ਨੇ ਭਾਗ ਲਿੱਤਾ ਤੇ ਉਹ ਕਾਨਫਰੰਸ ਦਾ ਜਿਹੜਾ ਮੇਨ ਮਕਸਦ ਸੀ, ਉਹ ਜਿਹੜੇ ਸੈਕੰਡ ਵਰਲਡ ਵਾਰ ਦੇ ਦੌਰਾਨ ਜਿਹੜੇ ਦੇਸ਼ ਮਤਲਬ ਕਿ ਡਿਸਟਰੋਏ ਹੋ ਗਏ ਸੀ, ਤਾਂ ਉਹਨਾਂ ਨੂੰ ਦੁਬਾਰਾ ਤੋਂ ਮਤਲਬ ਕਿ ਡਿਵੈਲਪਮੈਂਟ ਕਰਨ ਦਾ ਉਹਨਾਂ ਦਾ ਮੇਨ ਮਕਸਦ ਸੀ। ਤਾਂ ਉਸ ਟਾਈਮ ਤੇ ਦੋ ਮਤਲਬ ਕਿ ਜਿਹੜੀਆਂ ਸੰਸਥਾਵਾਂ ਸੀਗੀਆਂ ਉਦੋਂ ਹੋਂਦ ਦੇ ਵਿੱਚ ਆਈਆਂ। ਪਹਿਲੀ ਸੀ IMF ਦਾ ਮਤਲਬ ਆ ਇੰਟਰਨੈਸ਼ਨਲ ਮੋਨੀਟਰੀ ਫੰਡ। ਜਿਹੜੀ ਇਹ ਸੰਸਥਾ ਕੀ ਮਤਲਬ ਕਿ ਇਹਦਾ ਕੰਮ ਕੀ ਹੈ? ਇਹਦਾ ਕੰਮ ਹੈ ਵੀ ਜਿਹੜੇ ਵੀ ਡਿਵੈਲਪਡ ਕੰਟਰੀ ਨਹੀਂ ਹੈਗੇ, ਮਤਲਬ ਕਿ ਡਿਵੈਲਪਿੰਗ ਜਿਹੜੇ ਮਤਲਬ ਕਿ ਵਿਕਾਸਸ਼ੀਲ ਦੇਸ਼ ਨੇ, ਤਾਂ ਉਹਨਾਂ ਨੂੰ ਇਹ ਮਤਲਬ ਕਿ ਫੰਡ ਜਾਂ ਲੋਨ ਪ੍ਰੋਵਾਈਡ ਕਰਦੀ ਆ ਤੇ ਸ਼ਾਰਟ ਟਰਮ ਵਾਸਤੇ। ਤਾਂ ਇਹ ਮਤਲਬ ਕਿ ਇਹ ਜਿਹੜੀ IMF ਆ, ਤਾਂ ਇਹ 1944 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਜਦੋਂ ਇਹ ਕਾਨਫਰੰਸ ਹੋਈ ਸੀ। ਤਾਂ ਉਹਦੇ ਵਿੱਚ ਇੱਕ IMF ਹੋਂਦ ਦੇ ਵਿੱਚ ਆਈ ਸੀ ਤੇ ਜਿਹੜੀ ਦੂਸਰੀ ਸੰਸਥਾ ਸੀ ਉਹ IBRD ਹੋਂਦ ਦੇ ਵਿੱਚ ਆਈ ਸੀ। ਜਿਹੜੀ IBRD ਇਹਦਾ ਕੀ ਮਤਲਬ ਆ? ਇੰਟਰਨੈਸ਼ਨਲ ਬੈਂਕ ਆਫ ਰੀਕਨਸਟਰਕਸ਼ਨ ਐਂਡ ਡਿਵੈਲਪਮੈਂਟ। ਤਾਂ ਇਹਦਾ ਕੰਮ ਕੀ ਸੀ? ਇਹਦਾ ਕੰਮ ਸੀ ਵੀ ਜਿਹੜਾ ਉਹ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਮਤਲਬ ਕਿ ਪੂਰਾ ਤਹਿਸ-ਨਹਿਸ ਹੋਇਆ ਗਿਆ, ਜਿਹੜੇ ਦੇਸ਼ਾਂ ਦੇ ਵਿੱਚ ਤਾਂ ਉਹਨੂੰ ਪੁਨਰਨਵਾਸ ਬੋਲਦੇ ਆਪਾਂ, ਮਤਲਬ ਕਿ ਦੁਬਾਰਾ ਰੀਕਨਸਟਰਕਸ਼ਨ ਕਰਨ ਤੇ ਡਿਵੈਲਪਮੈਂਟ ਕਰਨ ਦਾ ਇਹਦਾ ਕੰਮ ਸੀ। ਤਾਂ ਇਹ ਦੋਨੇ ਮਤਲਬ ਕਿ ਸੰਸਥਾਵਾਂ ਜਦੋਂ 1944 ਦੇ ਵਿੱਚ ਹੋਂਦ ਦੇ ਵਿੱਚ ਆਈਆਂ, ਤਾਂ ਫਿਰ ਉਸ ਤੋਂ ਬਾਅਦ 1946 ਦੇ ਵਿੱਚ ਵਰਲਡ ਬੈਂਕ ਨੇ ਮਤਲਬ ਕਿ ਆਪਣਾ ਕੰਮ ਕਰਨਾ ਸਟਾਰਟ ਕਰਤਾ ਸੀ। ਜਦੋਂ ਸੈਕੰਡ ਵਰਲਡ ਵਾਰ ਖਤਮ ਹੋ ਗਈ ਸੀ, ਤਾਂ 1946 ਦੇ ਵਿੱਚ ਇਹਨੇ ਆਪਣਾ ਕੰਮ ਕਰਨਾ ਮਤਲਬ ਕਿ ਸਟਾਰਟ ਕਰਤਾ ਸੀ। ਹੁਣ IBRD ਦਾ ਕੀ ਕੰਮ ਸੀ? IBRD ਦਾ ਕੰਮ ਸੀ ਵੀ ਜਿਹੜੇ ਵੀ ਡਿਵੈਲਪਿੰਗ ਕੰਟਰੀ ਨੇ ਉਹਨਾਂ ਨੂੰ ਮਤਲਬ ਕਿ ਬਹੁਤ ਹੀ ਘੱਟ ਉਹਦੇ ਉੱਤੇ ਇੰਟਰਸਟ ਤੇ ਜਾਂ ਵਿਆਜ ਤੇ ਕਹੀਏ ਆਪਾਂ, ਤਾਂ ਲੋਨ ਦੇਣ ਦਾ ਕੰਮ ਕਰਦੀ ਹੈ ਇਹ ਸੰਸਥਾ। ਉਸ ਤੋਂ ਬਾਅਦ 1960 ਦੇ ਵਿੱਚ ਇੱਕ IDA ਨਾਂ ਦੀ ਸੰਸਥਾ ਵੀ ਇਹਦੇ ਨਾਲ ਆ ਜੁੜ ਗਈ 1960 ਦੇ ਵਿੱਚ। ਹੁਣ IDA ਕੀ ਆ? IDA ਦਾ ਮਤਲਬ ਕਿ ਜਿਹੜੀ ਫੁੱਲ ਫਾਰਮ ਆ ਗਈ ਹੋਊਗੀ ਇੰਟਰਨੈਸ਼ਨਲ ਡਿਵੈਲਪਮੈਂਟ ਏਜੰਸੀ। ਤਾਂ ਜਿਹੜੇ IDA ਇਹਦਾ ਕੀ ਕੰਮ ਆ? IDA ਜਿਹੜੀ ਇਹਦਾ ਕੰਮ ਹੈਗਾ ਵੀ ਜਿਹੜੇ ਪੂਅਰ ਕੰਟਰੀ ਨੇ, ਜਿਹੜੇ ਗਰੀਬ ਦੇਸ਼ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਵਿਕਾਸ ਮਤਲਬ ਕਿ ਉਹਨਾਂ ਦੇਸ਼ਾਂ ਦੇ ਵਿੱਚ ਵਿਕਾਸ ਕਰਨਾ, ਉਹਨਾਂ ਦੇਸ਼ਾਂ ਦਾ ਡਿਵੈਲਪਮੈਂਟ ਕਰਨਾ। ਤੇ ਇਹ ਕਿਸ ਤਰ੍ਹਾਂ ਉਹਨਾਂ ਦੇਸ਼ਾਂ ਦਾ ਡਿਵੈਲਪਮੈਂਟ ਕਰਦੀ ਹੈ? ਉੱਥੇ ਮਤਲਬ ਕਿ ਉਹਨਾਂ ਦੇਸ਼ਾਂ ਦੇ ਵਿੱਚ ਐਜੂਕੇਸ਼ਨ ਨੂੰ, ਹੈਲਥ ਨੂੰ ਤੇ ਉੱਥੇ ਐਗਰੀਕਲਚਰ ਨੂੰ ਪ੍ਰਮੋਟ ਕਰਕੇ ਜਾਂ ਫਿਰ ਉਹਨਾਂ ਨੂੰ ਮਤਲਬ ਕਿ ਅਲੱਗ-ਅਲੱਗ ਸਕੀਮਾਂ ਦੇ ਕੇ, ਜਿਵੇਂ ਉਹਨਾਂ ਨੂੰ ਕਲੀਨਿੰਗ ਵਾਟਰ ਦੀ ਸਕੀਮ ਦੇ ਕੇ, ਤਾਂ ਇਹ ਏਜੰਸੀ ਹੈ ਜਿਹੜੀ ਉਹਨਾਂ ਨੂੰ ਡਿਵੈਲਪਮੈਂਟ ਕਰਦੀ ਆ। ਤਾਂ ਜਿਹੜੀ IBRD ਆ ਤੇ IDA ਆ, ਇਹਨਾਂ ਦੋਨਾਂ ਨੂੰ ਜੋੜ ਕੇ ਆਪਾਂ ਇਹਨੂੰ ਵਰਲਡ ਬੈਂਕ ਕਹਿੰਦੇ ਆ।
ਤਾਂ ਮੇਨ ਵਰਲਡ ਬੈਂਕ ਦੇ ਵਿੱਚ ਮਤਲਬ ਕਿ ਦੋ ਏਜੰਸੀਆਂ ਨੇ, IBRD ਤੇ IDA। ਤਾਂ ਜਿਹੜੀ IDA ਹੈ ਇਹਦੇ ਮਤਲਬ ਕਿ ਕਿੰਨੇ ਦੇਸ਼ ਨੇ, ਇਹਦੇ ਸਦस्य ਜਿਹੜੇ 173 ਦੇਸ਼ ਨੇ। IDR ਦੀ 173 ਤੇ IBRD ਦੇ 199 ਕੰਟਰੀ ਜਿਹੜੇ ਉਹਦੇ ਮੈਂਬਰ ਨੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਵਿੱਚ ਹੋਰ ਕਿਹੜੀਆਂ ਮਤਲਬ ਕਿ ਸੰਸਥਾਵਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਨੇ ਵਰਲਡ ਬੈਂਕ ਦੇ ਨਾਲ। ਵੈਸੇ ਵਰਲਡ ਬੈਂਕ ਦੇ ਵਿੱਚ ਜਿਹੜੀਆਂ ਮੁੱਖ ਮੇਨ 5 ਸੰਸਥਾਵਾਂ ਜੁੜੀਆਂ ਹੋਈਆਂ ਨੇ, ਤੇ ਉਹ 5 ਸੰਸਥਾਵਾਂ ਨੂੰ ਜੋੜ ਕੇ ਆਪਾਂ ਇਹਨੂੰ ਵਰਲਡ ਬੈਂਕ ਗਰੁੱਪ ਕਹਿੰਦੇ ਆ, ਕਿਉਂਕਿ ਉਹ 5 ਸੰਸਥਾਵਾਂ ਨੂੰ ਜੋੜ ਕੇ ਇੱਕ ਗਰੁੱਪ ਆ ਜਿਹੜਾ ਕੰਮ ਕਰਦਾ, ਤਾਂ ਆਪਾਂ ਉਹਨੂੰ ਵਰਲਡ ਬੈਂਕ ਗਰੁੱਪ ਕਹਿੰਦੇ ਆ। ਜਿਹੜੀ ਪਹਿਲੀ ਸੰਸਥਾ ਉਹਦੇ ਬਾਰੇ ਤੁਹਾਨੂੰ ਮੈਂ ਦੱਸ ਚੁੱਕਿਆ, IBRD ਹੈ, ਤੇ ਜਿਹੜੀ ਦੂਜੀ ਸੰਸਥਾ ਕੀ IDA ਹੈ, ਤੇ ਜਿਹੜੀ ਤੀਸਰੀ ਸੰਸਥਾ ਉਹ ਹੈਗੀ IFC। ਜਿਹੜੀ IFC ਹੈ ਇਹਦਾ ਕੀ ਮਤਲਬ ਆ, ਜਿਹੜੀ IFC ਆ ਇਹਦਾ ਮਤਲਬ ਹੈ ਇੰਟਰਨੈਸ਼ਨਲ ਫਾਈਨੈਂਸ਼ੀਅਲ ਕਾਰਪੋਰੇਸ਼ਨ। ਮਤਲਬ ਕਿ ਜਿਹੜੀ ਅੰਤਰਰਾਸ਼ਟਰੀ ਫਾਈਨੈਂਸ਼ੀਅਲ ਸੰਸਥਾ ਕੀ ਇਹ ਕਦੋਂ ਹੋਂਦ ਦੇ ਵਿੱਚ ਆਈ ਸੀ, ਤਾਂ ਇਹ 1957 ਦੇ ਵਿੱਚ ਬਣੀ ਸੀ। 1957 ਦੇ ਵਿੱਚ ਤੇ 184 ਦੇਸ਼ ਇਹਦੇ ਮਤਲਬ ਕਿ ਮੈਂਬਰ ਨੇ। ਤਾਂ ਇਹ ਸੰਸਥਾ ਦਾ ਕੀ ਕੰਮ ਆ, ਇਹ ਸੰਸਥਾ ਦਾ ਕੰਮ ਆ ਜਿਹੜੇ ਪ੍ਰਾਈਵੇਟ ਸੈਕਟਰ ਨੇ ਕਿਸੇ ਦੇਸ਼ ਦੇ ਵਿੱਚ, ਤਾਂ ਉਹਨਾਂ ਨੂੰ ਇਹ ਮਤਲਬ ਕਿ ਗਵਰਨਮੈਂਟ ਦੀ ਗਾਰੰਟੀ ਤੇ, ਜੇ ਉਹ ਦੇਸ਼ ਦੀ ਸੈਂਟਰ ਗਵਰਨਮੈਂਟ ਗਾਰੰਟੀ ਲੈਂਦੀ ਆ, ਤਾਂ ਉਹਨਾਂ ਨੂੰ ਇਹ ਮਤਲਬ ਕਿ ਲੋਨ ਪ੍ਰੋਵਾਈਡ ਕਰਦੇ ਆ ਬਹੁਤ ਹੀ ਘੱਟ ਰੇਟ ਦੇ ਉੱਤੇ। ਤਾਂ ਜਦੋਂ ਇਹ ਲੋਨ ਦਿੰਦੇ ਨੇ ਤਾਂ ਇਹ ਬੜੇ ਵੱਡੇ ਪ੍ਰੋਜੈਕਟਾਂ ਵਾਸਤੇ ਮਤਲਬ ਕਿ ਲੋਨ ਦਿੰਦੇ ਨੇ, ਜਿਹਦੇ ਨਾਲ ਉਸ ਦੇਸ਼ ਦੇ ਵਿੱਚ ਮਤਲਬ ਕਿ ਬੇਰੁਜ਼ਗਾਰੀ ਖਤਮ ਹੋਵੇ ਤੇ ਉਹ ਦੇਸ਼ ਦੇ ਵਿੱਚ ਡਿਵੈਲਪਮੈਂਟ ਹੋਵੇ। ਤਾਂ ਉਹਨੂੰ ਵਧਾਉਣ ਵਾਸਤੇ ਜਿਹੜੀ ਇਹ ਸੰਸਥਾ ਇਹਦੇ ਮਤਲਬ ਕਿ ਉਹ ਸੰਸਥਾ ਦੀ ਸਥਾਪਨਾ ਕੀਤੀ ਗਈ ਸੀ। ਤਾਂ ਇਹ ਵੱਡੇ ਪ੍ਰਾਈਵੇਟ ਸੈਕਟਰਾਂ ਨੂੰ ਲੋਨ ਪ੍ਰੋਵਾਈਡ ਕਰਦੀ ਆ ਬਹੁਤ ਹੀ ਘੱਟ ਰੇਟ ਤੇ, ਤਾਂ ਜੋ ਜਿਹੜੇ ਵਿਕਾਸਸ਼ੀਲ ਦੇਸ਼ ਨੇ ਜਾਂ ਫਿਰ ਜਿਹੜੇ ਮਤਲਬ ਕਿ ਘੱਟ ਇਨਕਮ ਵਾਲੇ ਦੇਸ਼ ਨੇ, ਤਾਂ ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਚੱਲਿਆ ਜਾ ਸਕੇ। ਤਾਂ ਇਹਦਾ ਮੇਨ ਮਕਸਦ ਉਹਨਾਂ ਨੂੰ ਫੰਡ ਪ੍ਰੋਵਾਈਡ ਕਰਨ ਦਾ। ਇਸ ਤੋਂ ਬਾਅਦ ਇੱਕ ਹੋਰ ਮਤਲਬ ਕਿ ਏਜੰਸੀ ਆਉਂਦੀ ਆ ਜਿਹਨੂੰ MIGA ਕਹਿੰਦੇ ਆ ਆਪਾਂ। MIGA ਮਤਲਬ ਕਿ ਮਲਟੀਲੇਟਰਲ ਇਨਵੈਸਟਮੈਂਟ ਗਾਰੰਟੀ ਏਜੰਸੀ। ਤਾਂ ਇਹਦਾ ਕੀ ਕੰਮ ਆ, ਇਹਦਾ ਜਿਹੜੇ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਵੀ ਇਹ ਕਦੋਂ, ਇਹ 1988 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ। 1988 ਦੇ ਵਿੱਚ ਤੇ 181 ਦੇਸ਼ ਇਹਦੇ ਮਤਲਬ ਕਿ ਮੈਂਬਰ ਨੇ। ਤਾਂ ਇਹ ਏਜੰਸੀ ਦਾ ਕੀ ਕੰਮ ਆ, ਇਹ ਏਜੰਸੀ ਦਾ ਕੰਮ ਆ ਜਿਵੇਂ ਆਪਾਂ ਇੱਕ ਏਜੰਸੀ ਦਾ ਕੰਮ ਆਗਾ FDI ਨੂੰ ਪ੍ਰਮੋਟ ਕਰਨਾ। ਹੁਣ FDI ਕੀ ਹੁੰਦੀ ਆ, FDI ਹੁੰਦੀ ਆ ਫੋਰਨ ਡਾਇਰੈਕਟ ਇਨਵੈਸਟਮੈਂਟ। ਮਤਲਬ ਕਿ ਜਦੋਂ ਦੂਸਰੇ ਦੇਸ਼ ਦੇ ਕੋਈ ਵੀ ਇਨਵੈਸਟਰ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਹੋਰ ਦੇਸ਼ ਦੇ ਵਿੱਚ ਆਪਣਾ ਪੈਸਾ ਜਾ ਕੇ ਲਾਉਂਦੇ ਨੇ, ਤਾਂ ਉਹਨੂੰ ਆਪਾਂ FDI ਕਹਿੰਦੇ ਆ, ਫੋਰਨ ਡਾਇਰੈਕਟ ਇਨਵੈਸਟਮੈਂਟ। ਜਿਹੜੀ ਬਾਹਰਲੇ ਦੇਸ਼ਾਂ ਤੋਂ ਆਪਣੇ ਦੇਸ਼ ਦੇ ਵਿੱਚ ਇਨਵੈਸਟਮੈਂਟ ਹੁੰਦੀ ਆ, ਤਾਂ ਉਹਨੂੰ ਆਪਾਂ FDI ਕਹਿੰਦੇ ਆ। ਹੁਣ FDI ਆ ਜਿਹੜੀ ਕੋਈ ਵੀ ਬੰਦਾ ਮਤਲਬ ਕਿ ਕ੍ਰਾਸ ਬਾਰਡਰ ਕੋਈ ਇਨਵੈਸਟਮੈਂਟ ਕਰੂਗਾ, ਆਪਣਾ ਪੈਸਾ ਲਗਾਊਗਾ, ਤਾਂ ਉਹਨੂੰ ਮਤਲਬ ਕਿ ਡਰ ਰਹਿੰਦਾ। ਡਰ ਕਿਸ ਚੀਜ਼ ਦਾ ਹੁੰਦਾ ਵੀ ਜੇ ਇਹ ਦੇਸ਼ ਦੇ ਵਿੱਚ ਜੰਗ ਲੱਗ ਗਈ ਜਾਂ ਯੁੱਧ ਲੱਗ ਗਿਆ ਤਾਂ ਸਾਡੇ ਪੈਸੇ ਦਾ ਕੀ ਹੋਊਗਾ, ਜਾਂ ਮਤਲਬ ਕਿ ਇਹ ਦੇਸ਼ ਦੇ ਵਿੱਚ ਕੋਈ ਇਕਨੋਮਿਕ ਕ੍ਰਾਈਸਿਸ ਆ ਗਏ ਤਾਂ ਕੀ ਹੋਊਗਾ, ਜਾਂ ਫਿਰ ਕੋਈ ਪੋਲੀਟੀਕਲ ਕ੍ਰਾਈਸਿਸ ਆ ਗਏ ਤਾਂ ਕੀ ਹੋਊਗਾ। ਤਾਂ ਉਹ ਚੀਜ਼ ਨੂੰ ਮਤਲਬ ਕਿ ਇੰਸ਼ੋਰ ਕਰਨ ਵਾਸਤੇ ਉਹਨਾਂ ਦੇ ਪੈਸੇ ਨੂੰ ਉਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਤੁਹਾਡੇ ਪੈਸੇ ਦਾ ਮਤਲਬ ਕਿ ਪੂਰੀ ਜ਼ਿੰਮੇਵਾਰੀ ਸਾਡੀ ਆ। ਤਾਂ ਉਹ ਇਹ ਸੰਸਥਾ MIGA ਜਿਹੜੀ ਇਹ ਸੰਸਥਾ ਇਹਦੀ ਪੂਰੀ ਜ਼ਿੰਮੇਵਾਰੀ ਲੈਂਦੀ ਆ। ਮਤਲਬ ਕਿ ਇਹ ਗਾਰੰਟੀ ਏਜੰਸੀ ਹੈ ਇੱਕ, ਵੀ ਤੁਸੀਂ ਦੂਜੇ ਦੇਸ਼ਾਂ ਦੇ ਵਿੱਚ ਜਿਹੜੇ ਡਿਵੈਲਪ ਹੋ ਰਹੇ ਕੰਟਰੀ, ਡਿਵੈਲਪਿੰਗ ਕੰਟਰੀ ਆ, ਉਹਨਾਂ ਦੇ ਵਿੱਚ ਪੈਸਾ ਲਗਾਓ, ਅਸੀਂ ਤੁਹਾਡੀ ਗਾਰੰਟੀ ਲੈਂਦੇ ਹਾਂ ਵੀ ਉੱਥੇ ਤੁਹਾਡਾ ਪੈਸਾ ਸੁਰੱਖਿਅਤ ਰਹੂਗਾ। ਤਾਂ ਇਹ ਏਜੰਸੀ ਦਾ ਕੰਮ, ਮੇਨ ਕੰਮ ਇਹੀ ਆ। ਇਸ ਤੋਂ ਬਾਅਦ ਇੱਕ ਹੋਰ ਏਜੰਸੀ ਇਹਦੇ ਨਾਲ ਮਤਲਬ ਕਿ ਜਿਹੜੀ ਆਪਾਂ ਪੰਜਵੀਂ ਏਜੰਸੀ ਕਹਿ ਸਕਦੇ ਆ, ਤਾਂ ਉਹ ਵੀ ਆ ਕੇ ਮਤਲਬ ਕਿ 1965 ਦੇ ਵਿੱਚ ਉਹਦੀ ਸਥਾਪਨਾ ਹੋਈ ਸੀ। 1965 ਦੇ ਵਿੱਚ ਤਾਂ ਉਹ ਏਜੰਸੀ ਕੀ ਸੀ, ICSID। ਤਾਂ ਇਹਦੀ ਫੁੱਲ ਫਾਰਮ ਕੀ ਆ, ਮਤਲਬ ਕਿ ਇੰਟਰਨੈਸ਼ਨਲ ਸੈਂਟਰ ਫਾਰ ਸੈਟਲਮੈਂਟ ਇਨਵੈਸਟਮੈਂਟ ਡਿਸਪਿਊਟਸ। ਇਹ ਏਜੰਸੀ ਦਾ ਕੀ ਕੰਮ ਆ, ਹੁਣ ਜਦੋਂ ਆਪਣੇ ਇਨਵੈਸਟਰ ਮਤਲਬ ਕਿ ਦੂਸਰੇ ਦੇਸ਼ ਦੇ ਵਿੱਚ ਕਿਤੇ ਜਾ ਕੇ ਪੈਸਾ ਲਗਾਉਣੇ ਆ, ਤਾਂ ਉੱਥੇ ਆਪਣੇ ਮਤਲਬ ਕਿ ਇਨਵੈਸਟਮੈਂਟ ਦੇ ਰਿਲੇਟਡ ਕੋਈ ਡਿਸਪਿਊਟ ਵੀ ਹੋ ਜਾਂਦੇ ਆ, ਝਗੜੇ ਵੀ ਹੋ ਜਾਂਦੇ ਆ, ਤਾਂ ਉਹਨਾਂ ਦੇ ਨਿਪਟਾਰੇ ਕਰਨ ਵਾਸਤੇ ਇਹ ਏਜੰਸੀ ਬਣਾਈ ਗਈ ਆ।
ਤਾਂ ਇਹ ਏਜੰਸੀ ਜਿਹੜੇ ਇੰਟਰਨੈਸ਼ਨਲ ਡਿਸਪਿਊਟ ਨੇ ਆਪਣੇ ਇਨਵੈਸਟਮੈਂਟ ਦੇ ਰਿਲੇਟਡ, ਨਿਵੇਸ਼ ਦੇ ਰਿਲੇਟਡ, ਤਾਂ ਉਹਨਾਂ ਨੂੰ ਮਤਲਬ ਕਿ ਸੈਟਲ ਕਰਦੀ ਆ। ਤੇ ਇਹਦੇ 163 ਕੰਟਰੀ ਨੇ ਜਿਹੜੇ ਇਹਦੇ ਮੈਂਬਰ ਨੇ, 163 ਕੰਟਰੀ। ਤਾਂ ਇਹ ਮਤਲਬ ਕਿ ਜਿਹੜੇ ਚਾਰੇ ਇਹ ਏਜੰਸੀਆਂ ਨੇ, ਤਾਂ ਇਹਨਾਂ ਨੂੰ ਮਿਲਾ ਕੇ ਆਪਾਂ ਕੀ ਕਹਿੰਦੇ, ਇਹਨਾਂ ਨੂੰ ਵਰਲਡ ਬੈਂਕ ਗਰੁੱਪ। ਤਾਂ ਇਹ ਪੰਜੇ ਏਜੰਸੀਆਂ ਨੂੰ ਮਿਲਾ ਕੇ ਆਪਾਂ ਇਹਨਾਂ ਨੂੰ ਵਰਲਡ ਬੈਂਕ ਗਰੁੱਪ ਕਹਿੰਦੇ ਆ। ਤੇ ਜਿਹੜੀਆਂ ਉੱਪਰਲੀਆਂ ਦੋ ਸੰਸਥਾਵਾਂ ਨੇ IRDA ਤੇ IDA, ਤਾਂ ਇਹਨਾਂ ਦੋਨਾਂ ਨੂੰ ਮਿਲਾ ਕੇ ਆਪਾਂ ਵਰਲਡ ਬੈਂਕ ਕਹਿੰਦੇ ਆ। ਤਾਂ ਉਮੀਦ ਆ ਵੀ ਤੁਹਾਨੂੰ ਵਰਲਡ ਬੈਂਕ ਤੇ ਵਰਲਡ ਬੈਂਕ ਗਰੁੱਪ ਬਾਰੇ ਮਤਲਬ ਕਿ ਪੂਰੀ ਸਮਝ ਲੱਗ ਗਈ ਹੋਣੀ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਵਰਲਡ ਬੈਂਕ ਦੇ ਕੋਲੇ ਪੈਸਾ ਕਿੱਥੋਂ ਆਉਂਦਾ ਗਾ। ਹੁਣ ਵਰਲਡ ਬੈਂਕ ਦੇ ਉੱਤੇ ਸੋਰਸ ਆਫ ਇਨਕਮ ਉਹਦਾ ਕੀ ਹੈਗਾ, ਵੀ ਉਹ ਮਤਲਬ ਕਿ ਪੂਰੇ ਡਿਵੈਲਪਿੰਗ ਕੰਟਰੀਆਂ ਨੂੰ ਇੰਨਾ ਲੋਨ ਦਿੰਦੀ ਆ, ਤਾਂ ਉਹਦਾ ਪੈਸਾ ਉਹਦੇ ਕੋਲੇ ਕਿੱਥੋਂ ਆਉਂਦਾ। ਤਾਂ ਇਹ ਮੇਨ ਸਵਾਲ ਮਤਲਬ ਕਿ ਖੜਾ ਹੁੰਦਾ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਉਹਦੇ 199 ਦੇਸ਼ ਮਤਲਬ ਕਿ ਉਹਦੇ ਮੈਂਬਰ ਨੇ, ਤਾਂ ਉਹਨਾਂ ਤੋਂ ਮਤਲਬ ਕਿ ਜਾਂ ਫਿਰ ਜਿਹੜੇ ਅਮੀਰ ਦੇਸ਼ ਨੇ, ਜਿਹੜੇ ਰਿਚ ਕੰਟਰੀਆਂ, ਉਹਨਾਂ ਨੂੰ ਮਤਲਬ ਕਿ ਇਸ ਏਜੰਸੀ ਨੂੰ ਫਾਈਨਾਂਸ ਕਰਦੀਆਂ ਨੇ। ਤੇ ਉਹ ਉਹਨਾਂ ਦਾ ਮਤਲਬ ਕਿ ਸੋਰਸ ਆਫ ਇਨਕਮ ਪੂਰੇ ਕੰਟਰੀ ਨੇ ਜਿਹੜੇ ਇਹਨੇ ਮੈਂਬਰ ਨੇ, ਇਹ ਸਾਰੇ ਕੰਟਰੀਆਂ ਦੇ ਵਿੱਚੋਂ ਪੈਸਾ ਇਕੱਠਾ ਕਰਦੀ ਆ ਤੇ ਉਸ ਤੋਂ ਬਾਅਦ ਹੀ ਮਤਲਬ ਕਿ ਡਿਵੈਲਪਿੰਗ ਕੰਟਰੀਆਂ ਨੂੰ ਲੋਨ ਪ੍ਰੋਵਾਈਡ ਕਰਦੀ ਆ। ਤੇ ਇਸ ਤੋਂ ਬਾਅਦ ਆਪਾਂ ਮਤਲਬ ਕਿ ਸਮਝਦੇ ਆ ਵੀ ਇਹਦਾ ਦੂਸਰਾ ਸੋਰਸ ਆਫ ਇਨਕਮ ਕੀ ਆ। ਦੂਸਰਾ ਸੋਰਸ ਆਫ ਇਨਕਮ ਮਤਲਬ ਕਿ IRDA ਦੇ ਕੋਲੇ ਜਦੋਂ ਪੂਰੇ ਫੰਡ ਜਮ੍ਹਾਂ ਹੋ ਜਾਂਦੇ ਆ, ਤਾਂ ਉਹਨਾਂ ਨੂੰ ਉਹ ਅੱਗੇ ਸ਼ੇਅਰ ਮਾਰਕੀਟ ਦੇ ਵਿੱਚ ਵੀ ਇਨਵੈਸਟ ਕਰਦੀ ਆ। ਤਾਂ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕਰਕੇ ਉਹ ਤੋਂ ਪੈਸਾ ਕਮਾਉਂਦੀ ਆ। ਤਾਂ ਇਹ ਮੇਨ ਮਤਲਬ ਕਿ ਦੋ ਸੋਰਸ ਆਫ ਇਨਕਮ ਨੇ, ਜਿਹੜਾ ਪੈਸੇ ਦੇ ਦੋ ਇਹਦੇ ਸਾਧਨ ਨੇ। ਤਾਂ ਵਰਲਡ ਬੈਂਕ ਦਾ ਮੇਨ ਮਤਲਬ ਕਿ ਇੱਕ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੀ ਨੇ, ਜਿਹੜੀਆਂ ਪੂਰੇ ਦੇਸ਼ਾਂ ਨੂੰ ਇੱਕ ਸਾਰ ਲੈ ਕੇ ਮਤਲਬ ਕਿ ਚੱਲਦੀਆਂ ਨੇ। ਤੇ ਪੂਰੇ ਦੇਸ਼ਾਂ ਦੇ ਵਿੱਚ ਮਤਲਬ ਕਿ ਇੱਕ ਤਰ੍ਹਾਂ ਦੀ ਜਿਹੜੀ ਜੰਗ ਆ ਉਹਨੂੰ ਵੀ ਰੋਕਣ ਦੇ ਵਿੱਚ ਸਹਾਈ ਨੇ, ਕਿਉਂਕਿ ਪੂਰੇ ਦੇਸ਼ਾਂ ਦਾ ਆਪਸ ਦੇ ਵਿੱਚ ਹਰ ਇੱਕ ਦੇਸ਼ ਦੇ ਵਿੱਚ ਇਨਵੈਸਟਮੈਂਟ ਕੀਤਾ ਹੁੰਦਾ, ਤੇ ਉਹਨੂੰ ਇਹ ਮਤਲਬ ਕਿ ਜਲਦੀ ਜਿਹੜੀ IMGA ਆ, ਗਰੰਟੀ ਏਜੰਸੀ ਆ, ਤਾਂ ਇਹ ਸਾਰੀਆਂ ਏਜੰਸੀਆਂ ਮਿਲ ਕੇ ਉਹਨਾਂ ਦੇ ਝਗੜਿਆਂ ਨੂੰ ਵੀ ਮਤਲਬ ਕਿ ਨਿਪਟਾਉਣ ਦੇ ਵਿੱਚ ਬਹੁਤ ਸਹਾਇਤਾ ਕਰਦੀਆਂ ਨੇ। ਤਾਂ ਉਮੀਦ ਹੈ ਵੀ ਤੁਹਾਨੂੰ ਮਤਲਬ ਕਿ ਵਰਲਡ ਬੈਂਕ ਬਾਰੇ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਆ ਉਹ ਤੁਹਾਡੇ ਲਈ ਫਾਇਦੇਮੰਦ ਹੋਊਗੀ। ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਜਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਆਪਾਂ IMF ਤੇ FDI ਇਹ ਦੋਨਾਂ ਦੇ ਬਾਰੇ ਆਪਾਂ ਤੁਹਾਨੂੰ ਮਤਲਬ ਕਿ ਜਾਣਕਾਰੀ ਦੇਵਾਂਗੇ। IMF ਮਤਲਬ ਕਿ ਇੰਟਰਨੈਸ਼ਨਲ ਮੋਨੀਟਰੀ ਫੰਡ ਤੇ ਫਾਈਨੈਂਸ਼ੀਅਲ ਫੋਰਨ ਡਾਇਰੈਕਟ ਇਨਵੈਸਟਮੈਂਟ FDI। ਤਾਂ ਇਹਦੇ ਬਾਰੇ ਤੁਹਾਨੂੰ ਆਪਾਂ ਅਲੱਗ ਤੋਂ ਵੀਡੀਓ ਦੇ ਵਿੱਚ ਸਮਝਾਵਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਬਾਕੀ ਜੇ ਇੱਥੋਂ ਤੱਕ ਮਤਲਬ ਕਿ ਵਰਲਡ ਬੈਂਕ ਜਾਂ ਵਰਲਡ ਬੈਂਕ ਗਰੁੱਪ ਬਾਰੇ ਕਿਸੇ ਦਾ ਵੀ ਕੋਈ ਸਵਾਲ ਆ ਜਾਂ ਸੁਝਾਅ ਆ, ਤਾਂ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਮਤਲਬ ਕਿ ਆਪ ਪੁੱਛ ਸਕਦੇ ਹੋ, ਤੇ ਆਪਾਂ ਉਹਦਾ ਮਤਲਬ ਕਿ ਜਵਾਬ ਦੇਵਾਂਗੇ ਤੁਹਾਨੂੰ। ਤਾਂ ਸਭ ਦੋਸਤਾਂ ਦਾ ਮਤਲਬ ਕਿ ਧੰਨਵਾਦ ਲਾਸਟ ਤੱਕ ਬਣੇ ਰਹਿਣ ਲਈ, ਤੇ ਮਿਲਦੇ ਆਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।